ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਅਮਨਦੀਪ ਕੌਰ ਮਾਧਰਾ ਤੁਹਾਡੀ ਬੀਏ ਥਰਡ ਈਅਰ ਦੀ ਪੰਜਾਬੀ ਦੀ ਕਲਾਸ ਦੇ ਨਾਲ ਬੀਏ ਥਰਡ ਈਅਰ ਦੀ ਸਾਡੀ ਚੱਲ ਰਹੀ ਪੰਜਾਬੀ ਦੀ ਕਲਾਸ ਦੇ ਵਿੱਚ ਅਸੀਂ ਹੁਣ ਤੱਕ ਕਰ ਰਹੇ ਸੀ ਜੀ ਤੁਹਾਡੇ ਜਿਹੜੇ ਕਵੀ ਆ ਉਸ ਦੇ ਵਿੱਚੋਂ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਪ੍ਰੋਫੈਸਰ ਪੂਰਨ ਸਿੰਘ ਜੀ ਜਿਨ੍ਹਾਂ ਦੀਆਂ ਰਚਨਾਵਾਂ ਕੱਲ੍ਹ ਸਾਡੀ ਕਲਾਸ ਦੇ ਵਿੱਚ ਸਮਾਪਤ ਹੋ ਚੁੱਕੀਆਂ ਹਨ ਜਿਨ੍ਹਾਂ ਦੀ ਦੋ ਰਚਨਾਵਾਂ ਜਿਹੜੀਆਂ ਕਿ ਅਸੀਂ ਕੱਲ੍ਹ ਦੀ ਕਲਾਸ ਵਿੱਚ ਕੀਤੀਆਂ ਸੀ ਉਹ ਸੀਗੀ ਜੀ ਇੱਕ ਸੀਗੀ ਦਰਿਆ ਕਿਨਾਰੇ ਜਿਹਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਦਰਿਆ ਕਿਨਾਰੇ ਜਿਹੜਾ ਹੈ ਕਵੀ ਦੀ ਮਾਣੀ ਹੋਈ ਖੁੱਲ ਜਿਹੜੀ ਹੈ ਉਸਦੇ ਜੀਵਨ ਦੇ ਬਾਰੇ ਵਿੱਚ ਗੱਲ ਕੀਤੀ ਸੀ ਤੇ ਉਸ ਤੋਂ ਬਾਅਦ ਦੂਸਰੀ ਅਸੀਂ ਕੀਤੀ ਸੀ ਜੀ ਮੰਜ਼ਿਲ ਆਪਣੇ ਦੀ ਰੋਜ਼ ਮੰਜ਼ਿਲ ਕਿ ਮਨੁੱਖ ਜਿਉਂ ਜਿਸ ਜੋ ਮਨੁੱਖ ਜਿਉਂਦਾ ਹੈ ਜਿਉਂਦੇ ਮਨੁੱਖ ਦੀ ਮੰਜ਼ਿਲ ਕਦੇ ਵੀ ਖਤਮ ਨਹੀਂ ਹੁੰਦੀ ਤੇ ਮੰਜ਼ਿਲ ਜਿਹੜੀ ਹੈ ਉਹ ਤਾਂ ਮਰੇ ਹੋਏ ਮਨੁੱਖ ਦੀ ਹੀ ਖਤਮ ਹੁੰਦੀ ਹੈ ਸੋ ਜਿਉਂਦੇ ਮਨੁੱਖ ਨੂੰ ਤਾਂ ਸਦਾ ਹੀ ਆਪਣੀ ਜਿਹੜੀ ਮੰਜ਼ਿਲ ਹੈ ਉਸਦੀ ਪ੍ਰਾਪਤੀ ਦੇ ਵੱਲ ਵੱਧਦੇ ਰਹਿਣਾ ਚਾਹੀਦਾ ਹੈ ਪਰਮਾਤਮਾ ਦੇ ਨਾਮ ਦਾ ਸਿਮਰਨ ਜਿਹੜਾ ਹੈ ਉਹ ਕਰਨਾ ਚਾਹੀਦਾ ਹੈ ਉਸਦੀ ਭਗਤੀ ਕਰਦੇ ਹੋਏ ਆਪਣੇ ਅਸਲੇ ਦੇ ਨਾਲ ਜੁੜਨ ਦੀ ਜਿਹੜਾ ਉਪਦੇਸ਼ ਆ ਉਹ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਸਾਨੂੰ ਜਿਹੜੀ ਹੈ ਉਹ ਪਿਛਲੀ ਆਪਣੀ ਰਚਨਾ ਦੇ ਵਿੱਚ ਦਿੱਤਾ ਸੀ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਰਚਨਾਵਾਂ ਸਾਡੀ ਇਸ ਕਲਾਸ ਦੇ ਵਿੱਚ ਖਤਮ ਹੋ ਚੁੱਕੀਆਂ ਹਨ ਉਸ ਤੋਂ ਬਾਅਦ ਅਸੀਂ ਜਿਹੜੇ ਤੁਹਾਡੇ ਕੋਲ ਅਗਲੇ ਨਵੇਂ ਕਵੀ ਤੁਹਾਡੇ ਲੈ ਕੇ ਹਾਜ਼ਰ ਹੋਏ ਹਾਂ ਉਹ ਹਨ ਜੀ ਧਨੀ ਰਾਮ ਚਾਤ੍ਰਿਕ ਜੀ ਸੋ ਧਨੀ ਰਾਮ ਚਾਤ੍ਰਿਕ ਜੀ ਦੇ ਜੀਵਨ ਦੇ ਬਾਰੇ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਝਾਤ ਮਾਰਾਂਗੇ ਉਸ ਤੋਂ ਬਾਅਦ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਹਨ ਉਹਨਾਂ ਦੀ ਪ੍ਰਸਾਰ ਚੱਕ ਵਿਆਖਿਆ ਆਪਣੀ ਕਲਾਸ ਦੇ ਵਿੱਚ ਸ਼ੁਰੂ ਕਰਾਂਗੇ ਸੋ ਪਹਿਲਾਂ ਤੋਂ ਸ਼ੁਰੂਆਤ ਕਰਦੇ ਹਾਂ ਜੀ ਧਨੀ ਰਾਮ ਚਾਤ੍ਰਿਕ ਜੀ ਦੇ ਜੀਵਨ ਦੇ ਬਾਰੇ ਵਿੱਚ ਛੋਟੀ ਜਿਹੀ ਝਾਤ ਮਾਰਦੇ ਆ ਉਹਨਾਂ ਦੇ ਜੀਵਨ ਦੇ ਬਾਰੇ ਸੋ ਧਨੀ ਰਾਮ ਚਾਤ੍ਰਿਕ ਜਿਹੜੇ ਹਨ ਜਿਹਨਾਂ ਦਾ ਜੇਕਰ ਅਸੀਂ ਜੀਵਨ ਦੀ ਗੱਲ ਕਰੀਏ ਇਹਨਾਂ ਦਾ ਜਿਹੜਾ ਜਨਮ ਹੈ ਜੀ ਅਕਤੂਬਰ 1846 ਈਸਵੀ ਲਾਲਾ ਕੋਹਮਲ ਇਹਨਾਂ ਦਾ ਜਿਹੜਾ ਜਨਮ ਹੈ ਉਹ ਅਕਤੂਬਰ 1846 ਈਸਵੀ ਲਾਲਾ ਕੋਹਮਲ ਦੇ ਘਰ ਦੇ ਪੱਛੀਆਂ ਜ਼ਿਲ੍ਹਾ ਸਿਆਲਕੋਟ ਦੇ ਵਿੱਚ ਹੋਇਆ ਸੀ ਪੰਜਾਬੀ ਵਿੱਚ ਆਧੁਨਿਕ ਕਵਿਤਾ ਜਿਹੜੀ ਹੈ ਆਧੁਨਿਕ ਕਵਿਤਾ ਵਿੱਚ ਧਨੀ ਰਾਮ ਚਾਤ੍ਰਿਕ ਜੀ ਦਾ ਜਿਹੜਾ ਯੋਗਦਾਨ ਹੈ ਉਹ ਬਹੁਤ ਹੀ ਵੱਡਾ ਰਿਹਾ ਹੈ ਸੋ ਇਹਨਾਂ ਦਾ ਜਿਹੜਾ ਜਨਮ ਸੀ ਉਹ ਕਹਿੰਦੇ ਅਕਤੂਬਰ 1876 ਈਸਵੀ ਦੇ ਵਿੱਚ ਲਾਲਾ ਕੋਹਮਲ ਦੇ ਘਰ ਪਿੰਡ ਪੱਛੀਆਂ ਜ਼ਿਲ੍ਹਾ ਸਿਆਲਕੋਟ ਦੇ ਵਿੱਚ ਹੋਇਆ ਜੋ ਕੁਝ ਚਿਰ ਪਿੱਛੋਂ ਪਹਿਲਾਂ ਪਿੰਡ ਪੱਛੀਆਂ ਵਿੱਚ ਰਹਿੰਦੇ ਸਨ ਸੋ ਕੁਝ ਚਿਰ ਪਿੱਛੋਂ ਇਹਨਾਂ ਦੇ ਮਾਤਾ ਪਿਤਾ ਪਿੰਡ ਲੋਪੋਕੀ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆ ਕੇ ਵੱਸ ਗਏ ਇੱਥੇ ਹੀ ਇਹਨਾਂ ਦੇ ਪਿਤਾ ਨੇ ਇੱਕ ਦੁਕਾਨ ਖੋਲ੍ਹੀ ਹੋਈ ਸੀ ਸੋ ਇਹਨਾਂ ਦੀ ਜਿਹੜੀ ਮੁੱਢਲੀ ਵਿੱਦਿਆ ਸੀ ਉਹ ਵੀ ਇੱਥੋਂ ਹੀ ਪ੍ਰਾਪਤ ਕੀਤੀ ਸੀ ਮੁੱਢਲੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਭਾਈ ਵੀਰ ਸਿੰਘ ਜੀ ਦੀ ਵਜ਼ੀਰ ਪ੍ਰੈਸ ਜਿਹੜੀ ਹੈ ਭਾਈ ਵੀਰ ਸਿੰਘ ਜੀ ਦੀ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਇਹਨਾਂ ਨੇ ਜਿਹੜਾ ਕੰਮ ਕੀਤਾ ਸੀ ਸੋ ਉਸ ਸਮੇਂ ਇਹਨਾਂ ਦੀ ਉਮਰ ਸੀ ਉਹ 18 ਸਾਲ ਦੀ ਹੀ ਸੀ ਸੋ ਪਹਿਲਾਂ ਇਹਨਾਂ ਨੇ ਗੁਰਮੁਖੀ ਕਿਤਾਬਾਂ ਤੇ ਪ੍ਰੂਫ ਰੀਡਿੰਗ ਦਾ ਜਿਹੜਾ ਕੰਮ ਸੀ ਉਹ ਕੀਤਾ ਸੀ ਇੱਥੇ ਰਹਿ ਕੇ ਹੀ ਇਹਨਾਂ ਨੇ ਜਿਹੜੀ ਕਵਿਤਾ ਲਿਖਣ ਦਾ ਸ਼ੌਂਕ ਜਿਹੜਾ ਸੀ ਇਹਨਾਂ ਦੇ ਵਿੱਚ ਜਾਗ ਪਿਆ ਸੀ ਸੋ ਕਹਿੰਦੇ ਸਕੂਲ ਜਿਹੜਾ ਹੈ ਆਪ ਜੀ ਸਕੂਲ ਵਿੱਚ ਨਹੀਂ ਪੜ੍ਹੇ ਪਰ ਆਪਣੀ ਮਿਹਨਤ ਤੇ ਤਰੱਕੀ ਕਰਕੇ ਇਹਨਾਂ ਦਾ ਜਿਹੜਾ ਸ਼ੌਂਕ ਸੀ ਇਹਨਾਂ ਨੇ ਆਪਣੇ ਸ਼ੌਂਕ ਦੇ ਨਾਲ ਗੁਰਮੁਖੀ ਹਿੰਦੀ ਉਰਦੂ ਫਾਰਸੀ ਅੰਗਰੇਜ਼ੀ ਜਿਹੜੀ ਹੈ ਉਹ ਭਾਸ਼ਾਵਾਂ ਦਾ ਜਿਹੜਾ ਗਿਆਨ ਸੀ ਇਹਨਾਂ ਭਾਸ਼ਾਵਾਂ ਦਾ ਜਿਹੜਾ ਗਿਆਨ ਸੀ ਉਹ ਪ੍ਰਾਪਤ ਕਰ ਲਿਆ ਸੀ 1914 ਈਸਵੀ ਵਿੱਚ ਬੰਬਈ ਜਾ ਕੇ ਟਾਈਪ ਬਣਾਉਣ ਦਾ ਜਿਹੜਾ ਕੰਮ ਸੀ ਇਹਨਾਂ ਨੇ ਸਿੱਖ ਕੇ ਉਸ ਤੋਂ ਬਾਅਦ ਕਹਿੰਦੇ ਬਾਜ਼ਾਰ ਅੰਮ੍ਰਿਤਸਰ ਵਿੱਚ ਜਿਹੜਾ ਹੈ ਹਾਲ ਬਾਜ਼ਾਰ ਅੰਮ੍ਰਿਤਸਰ ਵਿੱਚ ਸਟੈਂਡਰਡ ਟਾਈਪ ਫਾਊਂਡਰੀ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ ਇਸ ਕਾਰੋਬਾਰ ਵਿੱਚ ਇਹਨਾਂ ਨੇ ਬਹੁਤ ਤਰੱਕੀ ਕੀਤੀ ਤੇ ਜਿਹੜਾ ਕਾਫੀ ਧਨ ਵੀ ਬਣਾਇਆ ਸੀ ਸੋ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਰਚਨਾਵਾਂ ਦੀ ਗੱਲ ਕਰਦੇ ਆ ਤਾਂ ਰਚਨਾਵਾਂ ਦੇ ਵਿੱਚ ਕਹਿੰਦੇ ਕਾਰੋਬਾਰ ਦੇ ਸ਼ੌਂਕ ਦੇ ਨਾਲ ਨਾਲ ਇਹਨਾਂ ਨੂੰ ਪੰਜਾਬੀ ਕਵਿਤਾਵਾਂ ਤੇ ਪੁਸਤਕਾਂ ਲਿਖਣ ਦਾ ਵੀ ਬੜਾ ਸ਼ੌਂਕ ਜਿਹੜਾ ਸੀ ਜਾਂਦਾ ਸੀ ਆਪ ਜੀ ਨੇ ਹਰੀ ਧਨੀ ਅਤੇ ਚਾਤ੍ਰਿਕ ਜਿਹੜੇ ਸਨ ਉਹ ਉਪਨਾਮ ਤੇ ਕਵਿਤਾਵਾਂ ਵੀ ਲਿਖੀਆਂ ਹਨ ਸੋ ਇਹਨਾਂ ਦੀ ਰਚਨਾਵਾਂ ਦੇ ਵਿੱਚ ਪਹਿਲੀ ਹੈ ਜੀ ਪਰਥਰੀ ਹਰੀ ਜੋ ਕਿ ਕਵਿਤਾ ਦੇ ਖੇਤਰ ਵਿੱਚ ਹੈ 1905 ਦੇ ਵਿੱਚ ਇਹ ਕਵਿਤਾਵਾਂ ਇਹਨਾਂ ਨੇ ਲਿਖੀਆਂ ਸਨ ਉਸ ਤੋਂ ਬਾਅਦ ਨਲ ਦਮਿਅੰਤੀ ਕਵਿਤਾ 1906 ਦੇ ਵਿੱਚ ਉਸ ਤੋਂ ਬਾਅਦ ਰੋਮਈਆ ਸੇਤ 1907 ਦੇ ਵਿੱਚ ਧਰਮਵੀਰ ਜਿਹੜਾ ਹੈ 1912 ਦੇ ਵਿੱਚ ਜਿਹੜਾ ਹੈ ਇਹਨਾਂ ਨੇ ਕਵਿਤਾ ਲਿਖੀਆਂ ਸਨ ਉਸ ਤੋਂ ਬਾਅਦ ਈਸਕ ਮੋਤੀ ਜਿਹੜਾ ਹੈ ਉਹ ਕਹਾਣੀ ਸੰਗ੍ਰਹਿ ਹੈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੇ ਚੰਦਨਵਾੜੀ ਜਿਹੜਾ ਹੈ ਇਹ ਵੀ ਕਵਿਤਾ ਸੰਗ੍ਰਹਿ ਲਿਖਿਆ
1954 ਈਸਵੀ ਨੂੰ 78 ਸਾਲ ਦੀ ਉਮਰ ਹੋ ਕੇ ਅੰਮ੍ਰਿਤਸਰ ਵਿਖੇ ਇਹ ਸਵਰਗਵਾਸ ਹੋ ਗਏ ਸਨ। ਸੋ ਧਨੀ ਰਾਮ ਚਾਤ੍ਰਿਕ ਜਿਹੜੇ ਸਨ ਉਹ ਪੰਜਾਬੀ ਦੇ ਉਸਤਾਦ ਕਵੀਆਂ ਵਿੱਚੋਂ ਮੰਨੇ ਗਏ ਹਨ। ਕਈ ਨਵੇਂ ਕਵੀ ਜਿਹੜੇ ਹਨ ਉਹ ਇਹਨਾਂ ਤੋਂ ਸਿੱਖਿਆ ਵੀ ਪ੍ਰਾਪਤ ਕਰਦੇ ਰਹਿੰਦੇ ਹਨ। ਇਹ ਸੁਭਾਅ ਦੇ ਬੜੇ ਮਿੱਠ ਬੋਲਣੇ, ਮਿਲਾਪੜੇ, ਗੰਭੀਰ, ਸ਼ਾਂਤੀ ਭਰਪੂਰ ਤੇ ਉਦਾਰ ਚਿੱਤ ਸਨ। ਆਪ ਨੇ ਦੇਸ਼ ਪਿਆਰ ਤੇ ਕੌਮੀ ਸੁਧਾਰ ਦੀਆਂ ਕਵਿਤਾਵਾਂ ਵੀ ਲਿਖੀਆਂ ਹਨ। ਸੋ 1926 ਦੇ ਈਸਵੀ ਚ ਪੰਜਾਬੀ ਸਭਾ ਜਥੇਬੰਦ ਕਰਨ ਵਿੱਚ ਆਪ ਜੀ ਨੇ ਵੀ ਵੱਧ ਚੜ੍ਹ ਕੇ ਹਿੱਸਾ ਪਾਇਆ ਸੀ। ਚੰਦਨਵਾੜੀ ਆਪ ਜੀ ਦਾ ਬਹੁਤ ਹੀ ਪ੍ਰਸਿੱਧ ਜਿਹੜਾ ਹੈ ਕਾਵਿ ਸੰਗ੍ਰਹਿ ਰਿਹਾ ਹੈ। ਪੈਪਸੂ ਤੇ ਪੰਜਾਬੀ ਮਹਿਕਮੇ ਵੱਲੋਂ 1950 ਵਿੱਚ ਆਪ ਨੂੰ 5/94 ਰਤਨਾਂ ਦੇ ਵਿੱਚੋਂ ਚੁਣ ਕੇ ਸਨਮਾਨ ਵੀ ਆਪ ਜੀ ਦਾ ਕੀਤਾ ਗਿਆ ਤੇ ਪੰਜਾਬੀ ਪਿਆਰਿਆਂ ਨੇ ਆਪ ਜੀ ਨੂੰ ਅਭਿਨੰਦਨ ਗ੍ਰੰਥ ਵੀ ਜਿਹੜਾ ਭੇਟਾ ਕੀਤਾ ਸੀ। ਸੋ ਜਿਹੜੇ ਇਹ ਸੰਤ ਸੀ ਸਾਡੇ ਧਨੀ ਰਾਮ ਚਾਤ੍ਰਿਕ ਜੀ ਤੇ ਧਨੀ ਰਾਮ ਚਾਤ੍ਰਿਕ ਜੀ ਦੀਆਂ ਲਿਖੀਆਂ ਹੋਈਆਂ ਕੁੱਝ ਰਚਨਾਵਾਂ ਜਿਹੜੀਆਂ ਹਨ ਉਹ ਸਾਡੀ ਪੁਸਤਕ ਨਵੇਂ ਜਿਸ ਹੱਦੇ ਦੇ ਵਿੱਚ ਜਿਹੜਾ ਸਾਡੇ ਹਿੱਸੇ ਵੀ ਆਈਆਂ ਹਨ। ਸੋ ਅਸੀਂ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਹਨ ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਆਪਣੀ ਇਸ ਕਲਾਸ ਦੇ ਵਿੱਚ ਕਰਾਂਗੇ। ਸੋ ਇਹਨਾਂ ਦੇ ਜੀਵਨ ਤੋਂ ਬਾਅਦ ਅਸੀਂ ਸ਼ੁਰੂ ਕਰਦੇ ਹਾਂ ਜੀ ਧਨੀ ਰਾਮ ਚਾਤ੍ਰਿਕ ਜੀ ਦੀਆਂ ਲਿਖੀਆਂ ਹੋਈਆਂ ਰਚਨਾਵਾਂ ਦੇ ਵਿੱਚੋਂ ਪਹਿਲੀ ਰਚਨਾ ਚਾਨਣ ਜੀ। ਸੋ ਇਹਨਾਂ ਦੇ ਜੀਵਨ ਦੇ ਬਾਰੇ ਵਿੱਚ ਫਿਰ ਅਸੀਂ ਛੋਟੀ ਜਿਹੀ ਚਾਰ ਮਾਰ ਚੁੱਕੀ ਹੈ। ਸੋ ਹੁਣ ਅਸੀਂ ਜਿਹੜੀ ਹੈ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ ਇਹਨਾਂ ਦੀ ਲਿਖੀ ਹੋਈ ਰਚਨਾ ਚਾਨਣ ਜੀ ਦੀ, ਜੋ ਕਿ ਸਾਡੀ ਜਿਹੜੀ ਹੈ ਪੰਜਾਬੀ ਦੀ ਪਾਠ ਪੁਸਤਕ ਨਵੇਂ ਇਸ ਹੱਦੇ ਦੇ ਵਿੱਚ ਦਰਜ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਚਾਨਣ ਜੀ ਜਿਹੜੀ ਕਵਿਤਾ ਹੈ ਉਹ ਇਹਨਾਂ ਨੇ ਪਰਮਾਤਮਾ ਦੇ ਸਰੂਪ ਦੀ ਉਸਦੇ ਵਿੱਚ ਗੱਲ ਜਿਹੜੀ ਹੈ ਕੀਤੀ ਹੈ। ਸੋ ਪਹਿਲਾਂ ਅਸੀਂ ਕਵਿਤਾ ਪੜ੍ਹਾਂਗੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਅਸੀਂ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਸੋ ਚਾਨਣ ਜੀ ਕਹਿੰਦੇ, ਚਾਨਣ ਜੀ ਤੁਸੀਂ ਲੰਘਦੇ ਲੰਘਦੇ ਕੀ ਅੱਖੀਆਂ ਨੂੰ ਕਹਿ ਗਏ, ਚਾਨਣ ਜੀ ਤੁਸੀਂ ਲੰਘਦੇ ਲੰਘਦੇ ਕੀ ਅੱਖੀਆਂ ਨੂੰ ਕਹਿ ਗਏ, ਖਿੱਚ ਖਿੱਚ ਕਰ ਲੰਬੀਆਂ ਵਾਹੀ, ਖਿੱਚ ਖਿੱਚ ਕਰ ਲੰਬੀਆਂ ਵਾਹੀ, ਅਸੀਂ ਫੜਦੇ ਫੜਦੇ ਬਹਿ ਗਏ, ਭੱਜ ਭੱਜ ਮੋਏ ਭੱਜ ਭੱਜ ਮੋਏ, ਤੁਸੀਂ ਹੱਥ ਨਾ ਆਏ, ਅਸੀਂ ਘੁੱਟ ਕਲੇਜਾ ਬਹਿ ਗਏ। ਕਹਿੰਦੇ ਹਾੜੇ ਸਾਡੇ ਖੁੰਝ ਜਵਾਨੋਂ, ਹਾੜੇ ਸਾਡੇ ਖੁੰਝ ਜਵਾਨੋਂ, ਨੈਣਾ ਵਿੱਚ ਵੀ ਬਹਿ ਕੇ। ਸੋ ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ ਕਵਿਤਾ, ਬਹੁਤ ਸੋਹਣੀ ਕਵਿਤਾ, ਜਿਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਪਰਮਾਤਮਾ ਦੇ ਬਾਰੇ ਵਿੱਚ ਗੱਲ ਜਿਹੜੀ ਹੈ ਕੀਤੀ ਹੈ। ਸੋ ਪਹਿਲਾਂ ਆਪਾਂ ਪ੍ਰਸੰਗ ਕਰਦੇ ਹਾਂ। ਕਹਿੰਦੇ ਇਹ ਕਾਵਿ ਕਵਿਤਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਨਵੇਂ ਇਸ ਹੱਦੇ ਦੇ ਵਿੱਚ ਦਰਜ ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ ਕਵਿਤਾ ਜਿਹੜੀ ਹੈ ਚਾਨਣ ਜੀ ਦੇ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਧਨੀ ਰਾਮ ਚਾਤ੍ਰਿਕ ਜੀ ਨੇ ਨਿਰੰਕਾਰ ਬ੍ਰਹਮ ਦੇ ਦਰਸ਼ਨ ਸਮੇਂ ਦੀ ਜਿਹੜੀ ਹੈ ਆਤਮਿਕ ਅਵਸਥਾ ਜਿਹੜੀ ਹੈ ਉਸਨੂੰ ਬਿਆਨ ਕੀਤਾ ਹੈ। ਇੱਕ ਜਗਿਆਸੂ ਹੈ ਜੀ ਜਿਸਨੂੰ ਪਰਮਾਤਮਾ ਦੇ ਦਰਸ਼ਨ ਹੋਏ ਹਨ ਤੇ ਉਸਦਾ ਜਿਹੜੇ ਦਰਸ਼ਨ ਹਨ, ਦਰਸ਼ਨ ਕਰਨ ਤੋਂ ਬਾਅਦ ਉਸਦੀ ਫਿਰ ਹਾਲਤ ਕੀ ਹੋ ਜਾਂਦੀ ਹੈ। ਉਸਨੇ ਪਰਮਾਤਮਾ ਨੂੰ ਫੜਨ, ਪਰਮਾਤਮਾ ਦਾ ਜਿਹੜਾ ਸਰੂਪ ਹੈ ਉਹ ਨਿਰੰਕਾਰ ਹੈ। ਸੋ ਉਹ ਨਿਰੰਕਾਰ ਸਰੂਪ ਨੂੰ ਉਹ ਫੜਨਾ ਚਾਹ ਰਿਹਾ ਹੈ ਪਰ ਅਜਿਹਾ ਨਿਰੰਕਾਰ ਸਰੂਪ ਜਿਹੜਾ ਹੈ ਉਸਦੇ ਹੱਥ ਨਹੀਂ ਆਇਆ ਤਾਂ ਉਸਦੀ ਜਿਹੜੀ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ। ਸੋ ਆਪਣੀ ਜਿਹੜੀ ਹਾਲਤ ਦਾ ਬਿਆਨ ਹੈ ਧਨੀ ਰਾਮ ਚਾਤ੍ਰਿਕ ਜੀ ਨੇ ਇੱਥੇ ਕੀਤਾ ਹੈ। ਜਿਹੜਾ ਧਨੀ ਰਾਮ ਚਾਤ੍ਰਿਕ ਜੀ ਜਿਹੜੇ ਹਨ ਕਹਿੰਦੇ ਹਨ ਕਿ ਜਿੱਦਾਂ ਇੱਕ ਸਾਧਕ ਹੁੰਦਾ ਹੈ ਜੋ ਪਰਮਾਤਮਾ ਦੀ ਸਾਧਨਾ ਕਰਦਾ ਹੈ, ਇੱਕ ਜਗਿਆਸੂ ਹੈ ਜੋ ਪਰਮਾਤਮਾ ਨੂੰ ਪੜ੍ਹਾਉਣਾ ਚਾਹੁੰਦਾ ਹੈ। ਸੋ ਇੱਕ ਜਗਿਆਸੂ ਦੀ ਨਾਮ ਸਿਮਰਨ ਅਤੇ ਆਚਰਣ ਜਿਹੜਾ ਹੈ ਆਚਰਣ ਉਤਸੁਕਤਾ ਜਿਹੜੀ ਹੈ ਉਤਸੁਕਤਾ ਦੇ ਨਾਲ ਵਿਕਾਸ ਕਰਦਾ ਹੈ। ਕਹਿੰਦੇ ਉਹ ਅਜਿਹੀ ਸਥਿਤੀ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਫਿਰ ਉਸਨੂੰ ਇੱਕ ਵਿਸ਼ੇਸ਼ ਪ੍ਰਕਾਰ ਦੇ ਆਨੰਦ ਦੀ ਜਿਹੜੀ ਹੈ ਪ੍ਰਾਪਤੀ ਹੁੰਦੀ ਹੈ। ਇੱਕ ਜਗਿਆਸੂ, ਇੱਕ ਸਾਧਕ ਜੋ ਪਰਮਾਤਮਾ ਦੀ ਸਾਧਨਾ ਕਰਨ ਵਾਲਾ ਹੈ, ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਕਰਨ ਵਾਲਾ ਹੈ, ਉਸਦਾ ਨਾਮ ਦਾ ਸਿਮਰਨ ਕਰਨ ਵਾਲਾ ਹੈ। ਸੋ ਕਹਿੰਦੇ ਉਹ ਨਾਮ ਸਿਮਰਨ ਕਰਕੇ ਅਤੇ ਆਪਣਾ ਆਚਰਣ ਜਿਹੜੀਆਂ ਹਨ ਆਚਰਣ ਉਤਸੁਕ ਜਿਹੜਾ ਹੈ ਉਤਕਰਸ਼ ਨਾਲ ਜਿਹੜਾ ਵਿਕਾਸ ਕਰਦਾ ਕਹਿੰਦੇ ਇੱਕ ਵਾਰ ਅਜਿਹੀ ਸਥਿਤੀ ਦੇ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਜਾ ਕੇ ਫਿਰ ਉਸਨੂੰ ਵਿਸ਼ੇਸ਼ ਪ੍ਰਕਾਰ ਦੇ ਆਨੰਦ ਦੀ ਜਿਹੜੀ ਪ੍ਰਾਪਤੀ ਹੈ ਉਹ ਹੁੰਦੀ ਹੈ। ਸੋ ਇਹ ਜਿਹੜਾ ਆਨੰਦ ਹੈ ਸਾਧਕ ਦਾ ਜਿਹੜਾ ਇਹ ਵਿਕਾਸ ਹੈ ਇਹ ਬਾਹਰੀ ਨਹੀਂ ਸਗੋਂ ਅੰਦਰੂਨੀ ਹੁੰਦਾ ਹੈ। ਜਦੋਂ ਕੋਈ ਨਾਮ ਭਗਤੀ ਕਰਦਾ ਹੈ ਸੋ ਉਸਦਾ ਜਿਹੜਾ ਹੈ ਅੰਦਰ ਸਾਫ਼ ਹੁੰਦਾ ਹੈ, ਉਹ ਭਗਤੀ ਕਰਦਾ ਹੈ, ਉਸਦੇ ਮਨ ਦੇ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੀ ਮੈਲ ਖਤਮ ਹੋ ਜਾਂਦੀ ਹੈ, ਅੰਦਰ ਸਾਫ਼ ਹੋ ਜਾਂਦਾ ਹੈ ਤੇ ਅਜਿਹਾ ਸਾਧਕ ਫਿਰ
ਬਹੁਤ ਜ਼ਿਆਦਾ ਨੇੜੇ ਹੋ ਜਾਂਦਾ ਹੈ ਸੋ ਇਹ ਅੰਦਰੂਨੀ ਵਿਕਾਸ ਦੇ ਬਾਰੇ ਵਿਕਾਸ ਨਹੀਂ ਹੈ ਸੋ ਅੰਦਰੂਨੀ ਵਿਕਾਸ ਦੀ ਜਿਹੜੀ ਕਹਿੰਦੇ ਵਿਕਾਸ ਹੈ ਇਹ ਜਿਹੜਾ ਹੈ ਸੂਖਤਾ ਤੋਂ ਸੂਖਮਤਾ ਦੀ ਯਾਤਰਾ ਹੈ ਸੂਖਤਾ ਤੋਂ ਬਹੁਤ ਵੱਡੇ ਤੋਂ ਸੂਖਮ ਤੋਂ ਸੂਖਮ ਜੀ ਦੀ ਜਿਹੜੀ ਇਹ ਯਾਤਰਾ ਹੈ ਸੋ ਯਥਾਰਥ ਤੋਂ ਪਰਮਾਰਥ ਦੀ ਅਸਲੀਅਤ ਤੋਂ ਪਰਮਾਤਮਾ ਤੱਕ ਦੀ ਇਹ ਯਾਤਰਾ ਹੈ ਜਿਸ ਜਗਤ ਦੇ ਵਿੱਚ ਅੰਦਰੂਨੀ ਵਿਕਾਸ ਦੀ ਇਹ ਯਾਤਰਾ ਹੈ ਅੰਦਰ ਦਾ ਵਿਕਾਸ ਹੁੰਦਾ ਹੈ ਸੋ ਇਸ ਸਥਿਤੀ ਵਿੱਚ ਪਹੁੰਚ ਕੇ ਇੱਕ ਸਾਧਕ ਜਿਹੜਾ ਹੈ ਉਸ ਨੂੰ ਫਿਰ ਵਿਸ਼ੇਸ਼ ਪ੍ਰਕਾਰ ਨਾਲ ਜਦੋਂ ਆਨੰਦਿਕ ਜਗਿਆਸੂ ਜਿਹੜਾ ਹੈ ਪਰਮਾਤਮਾ ਦੇ ਨਾਮ ਸਿਮਰਨ ਕਰਨ ਵਾਲਾ ਜਿਹੜਾ ਜੀਵ ਆਤਮਾ ਹੈ ਉਸ ਨੂੰ ਇੱਕ ਅਨੇਕ ਅਜੀਬ ਜਿਹਾ ਜਿਹੜਾ ਆਨੰਦ ਹੈ ਵਿਸ਼ੇਸ਼ ਪ੍ਰਕਾਰ ਦਾ ਜਿਹੜਾ ਆਨੰਦ ਹੈ ਉਸ ਦੀ ਪ੍ਰਾਪਤੀ ਹੁੰਦੀ ਹੈ ਫਿਰ ਇਸ ਆਨੰਦ ਦਾ ਸਰੋਤ ਜਿਹੜਾ ਹੈ ਉਹ ਪਰਮਾਤਮਾ ਨੂੰ ਭੌਤਿਕ ਜਿਹੜਾ ਹੈ ਉਹ ਭੌਤਿਕ ਅੱਖਾਂ ਨਾਲ ਪਰਮਾਤਮਾ ਨੂੰ ਵੇਖ ਨਹੀਂ ਸਕਦਾ ਜਦੋਂ ਇਸ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਤਾਂ ਜਿਹੜਾ ਮਨੁੱਖ ਹੈ ਫਿਰ ਉਹ ਭੌਤਿਕ ਅੱਖਾਂ ਨਾਲ ਪਰਮਾਤਮਾ ਨੂੰ ਨਹੀਂ ਵੇਖ ਸਕਦਾ ਉਹ ਉਸ ਦੀ ਹਾਜ਼ਰੀ ਨੂੰ ਮਹਿਸੂਸ ਤਾਂ ਕਰਦਾ ਹੈ ਪਰ ਉਸ ਦੀ ਜਿਹੜੀ ਹੈ ਪਰ ਇਹ ਅਨੁਭਵ ਜਿਹੜਾ ਹੈ ਇਹ ਅਨੁਭਵ ਦੀ ਸਥਿਤੀ ਜਿਹੜੀ ਹੈ ਉਹ ਸਦਾ ਕਾਇਮ ਨਹੀਂ ਰਹਿੰਦੀ ਕੁਛ ਸਮੇਂ ਲਈ ਉਹ ਪਰਮਾਤਮਾ ਨੂੰ ਆਪਣੇ ਨਜ਼ਦੀਕ ਜਿਹੜਾ ਹੈ ਉਹ ਮਹਿਸੂਸ ਕਰ ਸਕਦਾ ਹੈ ਪਰ ਇਹ ਸਥਿਤੀ ਸਦਾ ਉਸਨੂੰ ਮਹਿਸੂਸ ਨਹੀਂ ਹੁੰਦੀ ਸੋ ਇਹ ਅਨੁਭਵ ਖੇੜਾ ਇਹ ਖੁਸ਼ੀ ਜਿਹੜੀ ਹੈ ਉਹ ਥੋੜ ਚਿਰ ਦੇ ਲਈ ਹੀ ਹੁੰਦੀ ਹੈ ਸੋ ਇਹ ਜਿਹੜੀ ਹੈ ਪ੍ਰਾਕਿਰਤਿਕ ਅਟਿੱਕਵੀ ਇਸਦੀ ਪ੍ਰਕਿਰਤੀ ਜਿਹੜੀ ਹੈ ਉਹ ਅਟਿੱਕਵੀ ਹੈ ਇਹ ਕਦੇ ਕਿਸੇ ਕੋਲ ਟਿਕਦੀ ਨਹੀਂ ਹੈ ਇਹ ਅਨੁਭਵ ਆ ਕੇ ਝੱਟ ਲੰਘ ਜਾਂਦਾ ਹੈ ਅਜਿਹਾ ਆਨੰਦ ਥੋੜੇ ਸਮੇਂ ਲਈ ਆਉਂਦਾ ਹੈ ਤੇ ਝੱਟ ਹੀ ਲੰਘ ਜਾਂਦਾ ਹੈ ਸੋ ਜਿਹੜਾ ਫਿਰ ਜਗਿਆਸੂ ਹੈ ਇਸ ਆਨੰਦ ਨੂੰ ਸਦਾ ਲਈ ਫੜਨ ਦੀ ਕੋਸ਼ਿਸ਼ ਕਰਦਾ ਹੈ ਸੋ ਇਸ ਜਿਹੜਾ ਹੈ ਇਹ ਜਿਹੜਾ ਆਨੰਦ ਹੈ ਇਹ ਕਵੀ ਨੂੰ ਵੀ ਮਹਿਸੂਸ ਹੋਇਆ ਹੈ ਜਿਹੜਾ ਕਿ ਉਸਨੂੰ ਚਾਨਣ ਦੇ ਰੂਪ ਵਿੱਚ ਮਹਿਸੂਸ ਹੋਇਆ ਹੈ ਸੋ ਫਿਰ ਉਹ ਉਸਨੂੰ ਫੜ ਕੇ ਰੱਖਣ ਦੇ ਰੂਪ ਦੀ ਕੋਸ਼ਿਸ਼ ਕਰਦਾ ਹੈ ਪਰ ਚਾਨਣ ਜਿਹੜਾ ਹੈ ਉਸਨੂੰ ਫੜਨਾ ਅਸੰਭਵ ਹੈ ਸੋ ਜਿਹੜਾ ਕਵੀ ਹੈ ਉਸਨੂੰ ਚਾਨਣ ਦੇ ਰੂਪ ਵਿੱਚ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ ਤੇ ਉਹ ਇਸਨੂੰ ਇਸ ਚਾਨਣ ਨੂੰ ਜਲਦੀ ਜਲਦੀ ਫੜਨਾ ਚਾਹੁੰਦਾ ਹੈ ਪਰ ਚਾਨਣ ਨੂੰ ਫੜਿਆ ਨਹੀਂ ਜਾ ਸਕਦਾ ਸੋ ਜਦੋਂ ਉਹ ਜਿਹੜਾ ਹੈ ਫੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਅਸਗਿਆ ਮਤਲਬ ਉਸਦੇ ਹੱਥੋਂ ਜਿਹੜਾ ਇਹ ਚਾਨਣ ਹੈ ਉਹ ਨਿਕਲ ਜਾਂਦਾ ਹੈ ਫਿਰ ਅਜਿਹੀ ਸਥਿਤੀ ਜਿਹੜੀ ਹੈ ਇਸ ਸਥਿਤੀ ਦੇ ਬੀਤਣ ਤੋਂ ਬਾਅਦ ਜਿਹੜਾ ਸਾਧਕ ਹੈ ਉਸ ਦੀ ਜਿਹੜੀ ਸਥਿਤੀ ਹੈ ਉਹ ਬੜੀ ਹੀ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਤਾਂ ਉਸਦੀ ਮਨ ਦੇ ਵਿੱਚ ਜਿਹੜੀ ਹੈ ਜਿਹੜੀ ਮਤਲਬ ਜਿਹੜਾ ਹੈ ਕਈ ਤਰ੍ਹਾਂ ਦੇ ਵਿਚਾਰ ਜਿਹੜਾ ਹਨ ਪੈਦਾ ਹੋ ਜਾਂਦੇ ਹਨ ਕਲਵਟ ਜਿਹੜਾ ਹੈ ਉਹ ਹੁੰਦੀ ਹੈ ਸੋ ਜਿਹੜੇ ਪੰਜਾਬ ਚਾਤਕ ਜੀ ਹਨ ਉਹਨਾਂ ਦੇ ਚਾਤਕ ਦੇ ਸ਼ਬਦਾਂ ਵਿੱਚ ਫਿਰ ਉਹ ਇਹ ਹੈ ਕਿ ਅਜਿਹਾ ਸਾਧਕ ਫਿਰ ਆਪਣਾ ਕਲੇਜਾ ਘੁੱਟ ਕੇ ਬਹਿ ਜਾਂਦਾ ਹੈ ਉਸਦੀਆਂ ਅੱਖਾਂ ਦੇ ਵਿੱਚੋਂ ਨੀਰ ਜਿਹੜਾ ਹੈ ਬਾਗ ਹੁੰਦਾ ਹੈ ਜਿਸਦਾ ਚਾਤਕ ਜੀ ਨੇ ਕਿਹਾ ਹੈ ਕਹਿੰਦੇ ਚਾਨਣ ਜੀ ਲੰਘਦੇ ਲੰਘਦੇ ਕੀ ਅੱਖੀਆਂ ਨੂੰ ਕਹਿ ਗਏ ਖਿੱਚ ਖਿੱਚ ਕਰ ਲੰਮੀਆਂ ਬਾਹਾਂ ਅਸੀਂ ਪੜ੍ਹਦੇ ਪੜ੍ਹਦੇ ਰਹਿ ਗਏ ਭੱਜ ਭੱਜ ਹੋਏ ਤੁਸੀਂ ਹੱਥ ਨਾ ਆਏ ਅਸੀਂ ਘੁੱਟ ਕਲੇਜਾ ਬਹਿ ਗਏ ਹਾਰੇ ਸਾਡੇ ਕੁੰਜ ਜਵਾਨੋਂ ਨੈਣਾ ਨਹੀਂ ਬਹਿ ਗਏ ਸੋ ਜਿਹੜਾ ਕਵੀ ਹੈ ਉਹ ਪਰਮਾਤਮਾ ਜਿਹੜਾ ਤੇ ਨਿਰਾਕਾਰ ਰੂਪ ਨੂੰ ਜਿਸਨੂੰ ਕਿ ਉਹ ਚਾਨਣ ਦਾ ਨਾਮ ਦਿੰਦਾ ਹੈ ਉਹ ਕਹਿੰਦਾ ਹੈ ਕਿ ਇਹ ਪਰਮਾਤਮਾ ਇਹ ਚਾਨਣ ਨੂੰ ਪਰਮਾਤਮਾ ਤੁਸੀਂ ਮੇਰੇ ਕੋਲੋਂ ਲੰਘਦੇ ਲੰਘਦੇ ਪਤਾ ਹੀ ਨਹੀਂ ਕਿਸ ਕਿੱਧਰ ਦੀ ਲੰਘ ਕੇ ਚਲੇ ਗਏ ਤੇ ਲੰਘਦੇ ਲੰਘਦੇ ਮੇਰੀਆਂ ਅੱਖਾਂ ਨੂੰ ਪਤਾ ਨਹੀਂ ਕਿਹੜਾ ਜਿਹੜਾ ਹੈ ਚਾਨਣ ਤੁਸੀਂ ਲਾ ਗਏ ਮੇਰੀਆਂ ਅੱਖਾਂ ਨੂੰ ਪਤਾ ਨਹੀਂ ਤੁਸੀਂ ਕੀ ਕਹਿ ਕੇ ਚਲੇ ਗਏ ਕਿ ਇਹ ਤੁਹਾਡੇ ਪਿਆਰ ਦੇ ਵੱਲ ਤੁਹਾਡੇ ਵੱਲ ਖਿੱਚੀਆਂ ਗਈਆਂ ਮੈਂ ਆਪਣੀਆਂ ਬਾਹਾਂ ਲੰਬੀਆਂ ਕਰਕੇ ਤੁਹਾਨੂੰ ਫੜਨਾ ਵੀ ਚਾਹਿਆ ਇਹ ਚਾਨਣ ਰੂਪ ਪਰਮਾਤਮਾ ਮੈਂ ਆਪਣੀਆਂ ਬਾਹਾਂ ਲੰਬੀਆਂ ਕਰਕੇ ਤੁਹਾਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਪਰ ਹੁਣ ਤੁਸੀਂ ਮੇਰੇ ਬਾਹਾਂ ਦੇ ਵਿੱਚ ਨਾ ਆ ਸਕੇ ਤੁਸੀਂ ਮੇਰੇ ਕੋਲੋਂ ਫੜੇ ਨਾ ਗਏ ਮੈਂ ਤੁਹਾਨੂੰ ਫੜਨ ਦੇ ਲਈ ਭੱਜਦਾ ਵੀ ਰਿਹਾ ਭੱਜ ਭੱਜ ਕੇ ਜਿਹੜਾ ਹੈ ਮੈਂ ਮਰ ਗਿਆ ਮਤਲਬ ਭੱਜਦਾ ਭੱਜਦਾ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਤੁਹਾਨੂੰ ਫੜਨ ਦੀ ਕਹਿੰਦੇ ਮੈਂ ਭੱਜਦਾ ਭੱਜਦਾ ਮਰ ਗਿਆ ਪਰ ਤੁਸੀਂ ਮੇਰੇ ਹੱਥ ਨਹੀਂ ਆਏ ਜਦੋਂ ਤੁਸੀਂ ਮੇਰੇ ਹੱਥ ਨਹੀਂ ਆਏ ਤਾਂ ਮੈਂ ਆਪਣਾ ਕਲੇਜਾ ਘੁੱਟ ਕੇ ਬੈਠ ਗਿਆ ਭਾਵ ਮੈਂ ਫਿਰ ਅਖੀਰ ਚੁੱਪ ਕਰਕੇ ਹਾਰ ਕੇ ਬੈਠ ਗਿਆ ਕਹਿੰਦਾ ਫਿਰ ਕੀ ਸੀ ਮੇਰਾ ਜੋ ਦਿਲ ਮੇਰੇ ਜੋ ਦਿਲ ਦੀਆਂ ਭਾਵਨਾਵਾਂ ਸਨ ਮੇਰੇ ਜੋ ਮਨ ਵਿੱਚ ਸੀ ਜੋ ਮੇਰੇ ਜਿਹੜਾ ਜ਼ਬਾਨ ਤੇ ਸੀ ਕਹਿੰਦਾ ਹਾਰਾ ਸਾਡੇ ਕੁੰਝ ਜਵਾਨੋਂ ਫਿਰ ਜਿਹੜਾ ਮੇਰੇ ਨਾਲ ਜ਼ਬਾਨ ਤੇ ਸੀ ਜੋ ਮੇਰੇ ਮਨ ਵਿੱਚ ਵਿਚਾਰ ਸਨ ਫਿਰ ਮੇਰੇ ਅੱਖਾਂ ਦੇ ਰਾਹੀਂ ਜਿਹੜੇ ਸਨ ਉਹ ਬਹਿ ਕੇ ਬਾਹਰ ਆ ਗਏ ਭਾਵ ਮੇਰੀਆਂ ਅੱਖਾਂ ਦੇ ਜਿਹੜਾ ਸੀ ਅੰਜੂਆਂ ਰਾਹੀਂ ਇਹ ਸਭ ਕੁਝ ਬਹਿ ਕੇ ਬਾਹਰ ਆ ਗਿਆ ਕਿਉਂਕਿ ਮੈਂ ਜਿਹੜਾ ਸੀ ਪੜ੍ਹਨਾ ਚਾਹੁੰਦਾ ਸੀ ਪਰ ਤੁਸੀਂ ਮੇਰੇ ਕੋਲੋਂ ਜਿਹੜਾ ਮੇਰੇ ਹੱਥੋਂ ਨਿਕਲ ਗਏ ਤੇ ਮੈਂ ਤੁਹਾਨੂੰ ਨਹੀਂ ਪ੍ਰਾਪਤ ਕਰ ਸਕਿਆ ਤੇ ਇਹ ਜਿਹੜਾ ਦੁਖੀ ਫਿਰ ਜਿਹੜਾ ਸੀ ਉਹ ਮੇਰੀਆਂ ਅੱਖਾਂ ਦੇ ਥਾਂ ਜਿਹੜਾ ਸੀ ਉਹ ਬਹਿ ਤੁਰ ਗਿਆ ਸੀ ਸੋ ਅੱਗੇ ਕੀ ਕਹਿੰਦੇ ਸੀ ਅੱਗੇ ਕਹਿ ਰਹੇ ਨੇ ਕਹਿੰਦੇ ਅਸੀਂ ਵਧੇ ਤੁਸੀਂ ਉਹਲੇ ਹੋ ਗਏ ਦੇ ਕੇ ਵੀ
ਦਾਨੀ ਹੀ ਨਜ਼ਾਰਾ ਸਮਸ਼ੀ ਰਿਸ਼ਮਾ ਥੀ ਚੁੰਬਿਆ ਕੇ ਅੱਖਾਂ ਪੀੜੇ ਬੂਹੇ ਬਿਜਲੀ ਕੂੜ ਤਸੀ ਰਖ ਰਖ ਵਿੱਚ ਥਿਰਕਿਆ ਜਿਸਦਾ ਸਾਰਾ ਸੋ ਕਵੀ ਜਿਹੜਾ ਹੈ ਉਹ ਨਿਰੰਕਾਰ ਬ੍ਰਹਮ ਦੇ ਦਰਸ਼ਨ ਦੇ ਪਾਸੋਂ ਜਿਹੜਾ ਉਸਦੀ ਹਾਲਤ ਹੋਈ ਹੈ ਉਸਨੂੰ ਆਨੰਦ ਪ੍ਰਾਪਤੀ ਹੋਈ ਹੈ ਉਸਦੀ ਸਥਿਤੀ ਦਾ ਬਿਆਨ ਕਰਦਾ ਹੋਇਆ ਕਹਿੰਦਾ ਹੈ ਕਿ ਇਹ ਪਰਮਾਤਮਾ ਇਹ ਚਾਨਣ ਰੂਪ ਪਰਮਾਤਮਾ ਜੀ ਤੁਹਾਡੇ ਵਿਛੋੜੇ ਦੇ ਵਿੱਚ ਮੇਰੀ ਜਿਹੜੀ ਹਾਲਤ ਸੀ ਉਹ ਤੜਫਦੀ ਹੋਈ ਜਿਹੜੀ ਹੈ ਤੜਫਦੀ ਹੋਈ ਕਹਿੰਦੇ ਮੈਂ ਤੁਹਾਨੂੰ ਤੁਹਾਡੀ ਝਲਕ ਪਾ ਕੇ ਤੁਹਾਡੀ ਛੂਹ ਦੀ ਪ੍ਰਾਪਤੀ ਨੂੰ ਫੜਨ ਦੇ ਲਈ ਅੱਗੇ ਵੱਲ ਵਧੀ ਪਰ ਚਾਨਣ ਰੂਪ ਸੂਖਮ ਦੀਦਾਰ ਦਾ ਚੰਗਾਰਾ ਦੇ ਕੇ ਤੁਸੀਂ ਮੇਰੀਆਂ ਅੱਖਾਂ ਤੋਂ ਓਲੇ ਹੋ ਗਏ ਕਹਿੰਦੇ ਭਾਵੇਂ ਮੈਨੂੰ ਭਾਵੇਂ ਤੁਹਾਡੀ ਛੋਹ ਪ੍ਰਾਪਤ ਨਾ ਹੋ ਸਕੀ ਪਰ ਤੁਹਾਡੇ ਨੂਰਾਨੀ ਝਲਕਾਰੇ ਦਾ ਜੋ ਨਜ਼ਾਰਾ ਸੀ ਉਸ ਦੇ ਨਾਲ ਮੇਰੀਆਂ ਅੱਖਾਂ ਜਿਹੜੀਆਂ ਸਾਨੂੰ ਝੁੰਧਿਆਈਆਂ ਗਈਆਂ ਤੇ ਉਹ ਇਸ ਨਜ਼ਾਰੇ ਨੂੰ ਭੁੱਲ ਨਹੀਂ ਸਕੀਆਂ ਤੁਹਾਡੇ ਰੂਹਾਨੀ ਰੂਪ ਦੀਆਂ ਸੂਰਜ ਵਰਗੀਆਂ ਕਿਰਨਾਂ ਦੇ ਤੇਜ ਨੇ ਤੇਜ ਨੂੰ ਦੇਖ ਕੇ ਮੇਰੀਆਂ ਅੱਖਾਂ ਝੁੰਧਿਆ ਕੇ ਬੰਦ ਹੋ ਗਈਆਂ ਤੇ ਮੇਰੇ ਸਰੀਰ ਦੀ ਨਸ ਨਸ ਵਿੱਚ ਨਾੜ ਨਾੜ ਵਿੱਚ ਚਮਕਦੀ ਹੋਈ ਹੋਈ ਬਿਜਲੀ ਜਿਹੀ ਫਿਰ ਗਈ ਜਿਸ ਨਾਲ ਮੇਰਾ ਸਾਰਾ ਦਾ ਸਾਰਾ ਸਰੀਰ ਜਿਹੜਾ ਸੀ ਉਹ ਕੰਬਣ ਲੱਗ ਪਿਆ ਸੀ ਸੋ ਜਿਹੜਾ ਕਵੀ ਹੈ ਕਹਿੰਦਾ ਕਿ ਪਰਮਾਤਮਾ ਮੈਂ ਤੈਨੂੰ ਅੱਗੇ ਵੱਧ ਕੇ ਫੜਨਾ ਚਾਹਿਆ ਪਰ ਤੂੰ ਮੇਰੇ ਕੋਲੋਂ ਓਲੇ ਹੋ ਗਿਆ ਕਹਿੰਦੇ ਤੁਸੀਂ ਮੈਨੂੰ ਕੋਈ ਅਜੀਬ ਜਿਹਾ ਆਨੰਦ ਦੇ ਕੇ ਆਨੰਦ ਲਾ ਕੇ ਪਤਾ ਨਹੀਂ ਕਿ ਮੇਰੇ ਕੋਲੋਂ ਕਿੱਥੇ ਓਲੇ ਹੋ ਗਏ ਨੂਰਾਨੀ ਝਲਕਾਰਾ ਜਿਹੜਾ ਸੀ ਤੁਹਾਡਾ ਜਿਹੜਾ ਨੂਰਾਨੀ ਝਲਕਾਰਾ ਸੀ ਉਹ ਮੈਨੂੰ ਕਦੇ ਵੀ ਭੁੱਲਦਾ ਨਹੀਂ ਉਹ ਨਜ਼ਾਰਾ ਮੈਂ ਕਦੇ ਨਹੀਂ ਭੁੱਲ ਸਕਦਾ ਤੁਹਾਡੇ ਦੀਦਾਰ ਦਾ ਨਜ਼ਾਰਾ ਜਿਹੜਾ ਸੀ ਜੋ ਆਨੰਦ ਸੀ ਉਸਨੂੰ ਮੈਂ ਕਦੇ ਭੁੱਲ ਨਹੀਂ ਸਕਦਾ ਤੁਸੀਂ ਜਿਹੜਾ ਹੈ ਜੋ ਨਜ਼ਾਰਾ ਮੇਰੀਆਂ ਅੱਖਾਂ ਨੇ ਦੇਖਿਆ ਉਹ ਕਦੇ ਭੁੱਲ ਨਹੀਂ ਸਕਦੀਆਂ ਤੁਹਾਡੇ ਰੂਹਾਨੀ ਰੂਪ ਦੀਆਂ ਸੂਰਜ ਵਰਗੀਆਂ ਕਿਰਨਾਂ ਦੇ ਤੇਜ ਨੂੰ ਦੇਖ ਕੇ ਮੇਰੀਆਂ ਅੱਖਾਂ ਚ ਵਿਆਹ ਕੇ ਬੰਦ ਹੋ ਗਈਆਂ ਤੇ ਮੇਰੇ ਸਰੀਰ ਦੀ ਨਸ ਨਸ ਵਿੱਚੋਂ ਕਹਿੰਦੇ ਕਿ ਚਮਕਦੀ ਹੋਈ ਬਿਜਲੀ ਜਿਹੀ ਫਿਰ ਗਈ ਜਿਸ ਨਾਲ ਮੇਰਾ ਸਾਰਾ ਸਰੀਰ ਜਿਹੜਾ ਸੀ ਉਹ ਕੰਬਣ ਲੱਗ ਪਿਆ ਸੀ ਸੋ ਅੱਗੇ ਗੂੰਜ ਉੱਠੀ ਸਿਰ ਝੂਮਣ ਲੱਗਾ ਅਕਲ ਹੋਈ ਦੀਵਾਨੀ ਅਕਲ ਹੋਈ ਦੀਵਾਨੀ ਪ੍ਰੇਮ ਸਰੂਰ ਜਿਹਾ ਇੱਕ ਆ ਕੇ ਸੁਰਤ ਚੜੀ ਅਸਮਾਨੀ ਸੁਪਨਾ ਸੀ ਜਾਂ ਸਮਰੱਥ ਸੀ ਇਹ ਵੀ ਕੌਣ ਨਾ ਲੱਗੇ ਅੱਖਾਂ ਵਿੱਚ ਹਾਂ ਭਾ ਗੁਲਾਬੀ ਰਹਿ ਗਏ ਟਿੱਕੀ ਨਿਸ਼ਾਨੀ ਸੋ ਜਿਹੜਾ ਪਰਮਾਤਮਾ ਹੈ ਉਸਦੇ ਬਾਰੇ ਵਿੱਚ ਜਿਹੜਾ ਕਵੀ ਹੈ ਉਹ ਕਹਿ ਰਿਹਾ ਹੈ ਕਿ ਸੁਹੇ ਚਾਨਣ ਰੂਪ ਪ੍ਰਭੂ ਪ੍ਰੀਤਮ ਸੂਖਮ ਇਹ ਵੀ ਸਮਾਧਮਈ ਵਿਲਾਪ ਦਾ ਜਿਹੜਾ ਇਹ ਪਲ ਸੀ ਉਸਦਾ ਜਿਹੜਾ ਬਿਆਨ ਹੈ ਕਵੀ ਨੇ ਕੀਤਾ ਹੈ ਕਿ ਕਿਸ ਤਰ੍ਹਾਂ ਜਿਹੜਾ ਪਰਮਾਤਮਾ ਹੈ ਉਸਦੇ ਦਰਸ਼ਨ ਹੋ ਗਏ ਹਨ ਕਵੀ ਨੂੰ ਪਰ ਉਹ ਪਰਮਾਤਮਾ ਦਾ ਜਿਹੜਾ ਨਿਰਾਕਾਰ ਸਰੂਪ ਹੈ ਉਸਨੇ ਉਸ ਦੇ ਹੀ ਦਰਸ਼ਨ ਕੀਤੇ ਹਨ ਸਾਕਾਰ ਰੂਪ ਜਿਹੜਾ ਹੈ ਉਸਨੂੰ ਪ੍ਰਾਪਤ ਜਿਹੜਾ ਹੈ ਉਹ ਨਹੀਂ ਹੋ ਸਕਿਆ ਸੋ ਪਰਮਾਤਮਾ ਦੇ ਦਰਸ਼ਨਾਂ ਦੀ ਹਾਲਤ ਨੂੰ ਬਿਆਨ ਕਰਦੇ ਹੋਏ ਜਿਹੜਾ ਧੰਨਰਾਮ ਚਾਤਰਿਕ ਜੀ ਲਿਖਦੇ ਹਨ ਕਹਿੰਦੇ ਚਾਨਣ ਰੂਪ ਪ੍ਰਭੂ ਜੀ ਪਰਮਾਤਮਾ ਜੀ ਮੇਰੇ ਸਰੀਰ ਵਿੱਚ ਤੇਰੇ ਮਿਲਾਪ ਦੀ ਇੱਕ ਗੂੰਜ ਜਿਹੀ ਉੱਠ ਪਈ ਹੈ ਮੇਰੇ ਸਰੀਰ ਦੇ ਅੰਦਰ ਤੇਰੇ ਮਿਲਾਪ ਦੀ ਇੱਕ ਗੂੰਜ ਉੱਠ ਪਈ ਹੈ ਮੇਰਾ ਸਿਰ ਜਿਸ ਦੇ ਕਾਰਨ ਮੇਰਾ ਸਿਰ ਮਸਤੀ ਨਾਲ ਝੂਮਣ ਲੱਗ ਪਿਆ ਹੈ ਤੇ ਮੇਰੀ ਅਕਲ ਜਿਹੜੀ ਹੈ ਉਹ ਦੀਵਾਨੀ ਹੋ ਗਈ ਹੈ ਮੇਰੀ ਸੁਰਤ ਨੂੰ ਤੇਰੇ ਪ੍ਰੇਮ ਦੀ ਇੱਕ ਮਸਤੀ ਜਿਹੀ ਚੜ ਗਈ ਹੈ ਤੇ ਉਹ ਆਕਾਸ਼ੀ ਉਡਾਰੀਆਂ ਮਾਰਨ ਲੱਗ ਪਈ ਹੈ ਕਹਿੰਦੇ ਮੇਰੀ ਬੁੱਧੀ ਨੂੰ ਇਸ ਅਦਭੁਤ ਅਤੇ ਸੂਖਮ ਮਿਲਾਪ ਦੀ ਕੋਈ ਸਮਝ ਨਹੀਂ ਲੱਗ ਰਹੀ ਮੈਂ ਸੋਚ ਰਹੀ ਹਾਂ ਕਿ ਇਹ ਪਰਮਾਤਮਾ ਤੇਰੇ ਮਿਲਾਪ ਦਾ ਇਹ ਅਨੁਭਵ ਸੱਚਮੁੱਚ ਸੱਚਮੁੱਚ ਹੀ ਇੱਕ ਅਸਲੀਅਤ ਹੈ ਜਾਂ ਫਿਰ ਐਵੇਂ ਮੈਂ ਸੁਣਦਿਆਂ ਸੁਣਦਿਆਂ ਕੋਈ ਸੁਪਨਾ ਦੇਖ ਲਿਆ ਹੈ ਮੈਨੂੰ ਇਸ ਸਮੇਂ ਤੇਰੀ ਹੋਂਦ ਦਾ ਕੋਈ ਸਥੂਲ ਚਿੰਨ੍ਹ ਦਿਖਾਈ ਨਹੀਂ ਦੇ ਰਿਹਾ ਕੇਵਲ ਭਾਵ ਵਾਚਕ ਜਿਹਾ ਚਿੰਨ੍ਹ ਹੈ ਜੋ ਮੇਰੀਆਂ ਤੇ ਤੇਰੀਆਂ ਜੋ ਕਿ ਮੇਰੀਆਂ ਤੇਰੇ ਨੂਰਾਨੀ ਝਲਕਾਰੇ ਨਾਲ ਝੁੰਧਿਆਈਆਂ ਹੋਈਆਂ ਅੱਖਾਂ ਦੇ ਵਿੱਚ ਇੱਕ ਗੁਲਾਬੀ ਜਿਹੀ ਭਾਵਾਂ ਦੀ ਨਿਸ਼ਾਨੀ ਟਿਕੀ ਹੋਈ ਹੈ ਜਿਸ ਤੋਂ ਮੈਨੂੰ ਇਹ ਵਿਸ਼ਵਾਸ ਹੋ ਜਾਂਦਾ ਹੈ ਕਿ ਤੇਰੇ ਮਿਲਾਪ ਦਾ ਇਹ ਸੁਪਨਾ ਜਿਹੜਾ ਸੁਪਨਾ ਨਹੀਂ ਸੀ ਸਗੋਂ ਅਸਲੀਅਤ ਸੀ ਸੱਚ ਸੀ ਸੋ ਜਿਹੜਾ ਕਵੀ ਹੈ ਉਹ ਕਹਿੰਦਾ ਹੈ ਤੂੰ ਗੂੰਜ ਉੱਠੀ ਸਿਰ ਝੂਮਣ ਲੱਗਾ ਅਕਲ ਹੋਈ ਦੀਵਾਨੀ ਇਹ ਪਰਮਾਤਮਾ ਤੇਰੇ ਚਾਨਣ ਰੂਪ ਇਹ ਚਾਨਣ ਰੂਪ ਮੇਰੇ ਪ੍ਰਭੂ ਪਤੀ ਪ੍ਰੀਤਮ ਕਹਿੰਦੇ ਮੇਰੇ ਸਰੀਰ ਵਿੱਚ ਤੇਰੇ ਮਿਲਾਪ ਦੀ ਗੂੰਜ ਜਿਹੀ ਉੱਠ ਪਈ ਹੈ ਤੇ ਮੇਰੀ ਅਕਲ ਦੀਵਾਨੀ ਹੋ ਗਈ ਹੈ ਤੇ ਮੇਰਾ ਸਿਰ ਜਿਹੜਾ ਹੈ ਉਹ ਮਸਤੀ ਵਿੱਚ ਝੂਮ ਰਿਹਾ ਹੈ ਅਕਲ ਦੀਵਾਨੀ ਹੋ ਗਈ ਹੈ ਪ੍ਰੇਮ ਸਰੂਰ ਜਿਹਾ ਇੱਕ
ਇੱਕ ਆ ਕੇ ਸੁਰਗ ਚੜੀ ਅਸਮਾਨੀ ਮੇ ਤੇਰੇ ਪ੍ਰੇਮ ਦੀ ਮਸਤੀ ਦੇ ਕਾਰਨ ਮੇਰੀ ਜਿਹੜੀ ਸੁਰਤ ਹੈ ਉਹ ਅਸਮਾਨਾਂ ਦੇ ਵਿੱਚ ਚੜ ਗਈ ਹੈ ਤੇ ਇਹ ਹੁਣ ਆਕਾਸ਼ ਦੇ ਵਿੱਚ ਜਾ ਕੇ ਉਡਾਰੀਆਂ ਮਾਰਨ ਲੱਗ ਪਈ ਹੈ ਸੁਪਨਾ ਪ੍ਰੇਮ ਸਰੂਰ ਜਿਹਾ ਇੱਕ ਆ ਕੇ ਸੁਰਗ ਚੜੀ ਅਸਮਾਨੀ ਸੁਪਨਾ ਸੀ ਜਾਂ ਸਮਰੱਥ ਸੀ ਇਹ ਵੀ ਥੋਣ ਲੱਗੇ ਸੋ ਕਹਿੰਦੇ ਮੇਰੀ ਬੁੱਧੀ ਨੂੰ ਇਸ ਅਦਭੁਤ ਤੇ ਸੂਖਮ ਮਿਲਾਪ ਦੀ ਕੋਈ ਸਮਝ ਹੀ ਨਹੀਂ ਲੱਗ ਰਹੀ ਸੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੀ ਜਿਹੜੀ ਸੋਚ ਮੈਂ ਸੋਚ ਰਹੀ ਸਾਂ ਕਿ ਇਹ ਪਰਮਾਤਮਾ ਤੇਰੇ ਇਸ ਮਿਲਾਪ ਦਾ ਇਹ ਅਦਭੁਤ ਜਿਹੜਾ ਸੀ ਅਦਭੁਤ ਸੱਚਮੁੱਚ ਜਿਹੜਾ ਅਨੁਭਵ ਸੀ ਉਹ ਸੱਚਮੁੱਚ ਹੀ ਸੀ ਅਸਲੀਅਤ ਸੀ ਜਾਂ ਫਿਰ ਮੈਂ ਕੋਈ ਸੁਪਨਾ ਵੇਖਿਆ ਸੀ ਸੋ ਮੈਨੂੰ ਕਹਿੰਦੇ ਇਸ ਸਮੇਂ ਤੇਰੀ ਹੋਂਦ ਦਾ ਕੋਈ ਸਤੂਲ ਸੀ ਜਿਹੜਾ ਕਿ ਉਹ ਦਿਖਾਈ ਨਹੀਂ ਦਿੰਦਾ ਅੱਖਾਂ ਦੇ ਵਿੱਚ ਭਾ ਗੁਲਾਬੀ ਰਹਿ ਗਈ ਦਿੱਖੀ ਨਿਸ਼ਾਨੀ ਸੋ ਇਹ ਪਰਮਾਤਮਾ ਕਹਿੰਦੇ ਮੈਨੂੰ ਤੇਰੇ ਜਿਹੜਾ ਹੈ ਸਤੂਲ ਰੂਪ ਦਾ ਕੋਈ ਵੀ ਸਬੂਤ ਜਿਹੜਾ ਹੈ ਕੋਈ ਚੀਜ਼ ਜਿਹੜਾ ਹੈ ਉਹ ਦਿਖਾਈ ਨਹੀਂ ਦਿੰਦਾ ਕੇਵਲ ਸਿਰਫ ਇੱਕ ਚੀਜ਼ ਹੈ ਭਾਵਾਚਕ ਜਿਹਾ ਚਿੰਨ ਕਹਿੰਦੇ ਮੇਰੀ ਜਿਹੜੀਆਂ ਨੂਰਾਨੀ ਜਿਹੜੀਆਂ ਮੇਰੇ ਜਿਹੜੀਆਂ ਅੱਖਾਂ ਸਾਹਿਬ ਜਿਹਨਾਂ ਨੇ ਤੇਰੇ ਨੂਰਾਨੀ ਜਿਹੜਾ ਝਲਕਾਰੇ ਦੇ ਨਾਲ ਚਮਕ ਦੇ ਨਾਲ ਜਿਹੜੀਆਂ ਚੁੰਦਿਆ ਕੇ ਬੰਦ ਹੋ ਗਈਆਂ ਸਨ ਉਹਨਾਂ ਦੇ ਵਿੱਚ ਸਿਰਫ ਇੱਕੋ ਇੱਕ ਚੀਜ਼ ਗੁਲਾਬੀ ਜਿਹੀ ਭਾਰ ਮਾਰਦੀ ਹੋਈ ਨਿਸ਼ਾਨੀ ਰਹਿ ਗਈ ਹੈ ਸੋ ਮੇਰਾ ਜਿਸ ਤੋਂ ਮੈਨੂੰ ਇਹ ਵਿਸ਼ਵਾਸ ਹੋ ਜਾਂਦਾ ਹੈ ਕਿ ਤੇਰਾ ਜਿਹੜਾ ਮਿਲਾਪ ਸੀ ਇਹ ਸੁਪਨਾ ਨਹੀਂ ਸੀ ਸਗੋਂ ਅਸਲੀਅਤ ਸੀ ਸੋ ਮਤਲਬ ਜਿਹੜਾ ਕਵੀ ਹੈ ਉਸਨੂੰ ਪਰਮਾਤਮਾ ਦੇ ਜਿਹੜਾ ਸੁਪਨੇ ਵਿੱਚ ਨਹੀਂ ਸਗੋਂ ਅਸਲ ਦੇ ਵਿੱਚ ਦਰਸ਼ਨ ਹੋਏ ਸਨ ਇਹ ਜਿਹੜੇ ਦਰਸ਼ਨ ਸਨ ਸੋ ਚਾਨਣ ਦੇ ਰੂਪ ਦੇ ਵਿੱਚ ਹੀ ਹੋਏ ਸਨ ਚਾਨਣ ਦੇ ਰੂਪ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਕਰਨ ਤੋਂ ਬਾਅਦ ਕਵੀ ਦੀ ਜੋ ਹਾਲਤ ਹੈ ਉਸ ਹਾਲਤ ਦਾ ਜਿਹੜਾ ਬਿਆਨ ਹੈ ਉਸਨੇ ਆਪਣੀ ਇਸ ਰਚਨਾ ਦੇ ਰਾਹੀਂ ਸਾਡੇ ਸਾਹਮਣੇ ਜਿਹੜਾ ਕੀਤਾ ਹੈ ਕਿ ਕਿਸ ਤਰ੍ਹਾਂ ਪਰਮਾਤਮਾ ਦੇ ਦਰਸ਼ਨ ਕਰਨ ਤੋਂ ਬਾਅਦ ਉਸ ਦੀ ਜਿਹੜੀ ਹਾਲਤ ਹੋ ਗਈ ਹੈ ਕਿ ਉਸਦੀ ਅਕਲ ਅਸਮਾਨੀ ਚੜ ਗਈ ਹੈ ਉਸਨੂੰ ਪਤਾ ਨਹੀਂ ਚੱਲ ਰਿਹਾ ਕਿ ਇਹ ਸੱਚ ਸੀ ਜਾਂ ਸੁਪਨਾ ਸੀ ਪਰ ਇਸ ਦੀ ਇੱਕੋ ਇੱਕ ਨਿਸ਼ਾਨੀ ਉਹਦੀਆਂ ਅੱਖਾਂ ਦੇ ਵਿੱਚ ਗੁਲਾਬੀ ਭਾਅ ਜਿਹੜੀ ਉਹ ਰਹਿ ਗਈ ਹੈ ਇਸ ਤੋਂ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਉਸਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ ਸਨ ਸੋ ਇਹ ਸੀ ਸਾਡੀ ਜਿਹੜੀ ਸਨੀ ਰਾਮ ਚਾਤਰ ਜੀ ਜਿਹਨਾਂ ਦੀ ਲਿਖੀ ਹੋਈ ਪਹਿਲੀ ਰਚਨਾ ਜਿਹੜੀ ਅਸੀਂ ਅੱਜ ਲਿਖੀ ਸੀ ਜੀ ਉਹ ਸੀ ਚਾਨਣ ਜੀ ਸੋ ਹੁਣ ਤੁਹਾਡੀ ਡਿਊਟੀ ਇਹ ਹੀ ਹੈ ਤੁਸੀਂ ਲਗੀ ਤ੍ਰਿਪਾ ਸਾਰ ਤੇ ਪ੍ਰਸੰਨ ਸਭ ਲੈ ਕੇ ਆਪਣੀ ਰਾਤ ਦੇ ਵਿੱਚ ਨੋਟ ਜ਼ਰੂਰ ਕਰਕੇ ਰੱਖੋਗੇ ਸੋ ਅੱਜ